ये कहीं आ रहा तेल पाला मैं कि मड़ा बम्पर चेक कर लाने सही है कुछ हो जाता नहीं नवा स्टैंडर्ड बोल्ट आए देखो सब तो बदल मोरू देख रहे हैं आ छोटा है क्या ना मतलब क्या सामान दी क्या तो यार लट्टा नहीं बदी ला दिया ना नहीं भाई रात बॉल यहाँ कैंट रहे थल्ले नहीं बदलावे सारे मैं प्रदीप तुम देख रहे हो प्रदीप ब्लॉग्स से अच तो मैं सोचा बुलेट कितने ओवर दसूंगा पर चुप तो छोटा कहते आप जाके आना गुरुद्वारा अड़ी साहब सो अज फिर तो आप थार के उत्ते चल रहे हैं तो आके शायद दिखा दिए थोड़ा बुलेट का की माहौल चल केवल तो मैं यार अज ना फोटो खिंचन वास्ते फॉर्मल वेंट पा दी जी कि टाइट हाँ कंफर्टेबल अनकंफर्टेबल बहुत हाँ मैं बाकी चल मतलब मैं डाटा केबल लाया हूँ कोई नी तार दांगे पहले इधर देखा टाकी नहीं फिर पिछे चले गया फिर इधर मैं मूहरे बैठना कहना दो टाकी चलो जी हुण चलदे आं सीधा अड़ी साहब पहला छाना मरेलकोट ले जैट लिया रह गई यार बस तीजा जरा घरे ला रहे पहला डाटा केबल भुल गया हुण लाइट भुल गया हुण मैनू पता ही नहीं लाइट पई कित्थे आ बैंड सिलेंसर तो अपने आप पए ने भूत वाली चलो जी लाइट आप चक लेंगे देखो प्रदीप लाओ जी लिखा वजिए लगता कमेंट तो ही वजिया लगता तो बाकी रखते अंदर अगर कर दिया बी एस एक्स इंजन है ना उन्हें बुलेट बी एस एक्स आ गड्डी बी एस एक्स आने पिछे रखी हुए बैठना बड़ा औखा यार मेरा खासा टाइम हो गया पाई नहीं तरन लग गया तो कल जब गड्डी स्टार्ट होगी यार बंद ऑटोमेटिकली ऑफ रख दें कि रख दें हम बंद हो जाती है कल जब तक फेस स्टार्ट हो जाती है चाबी फड़ाउणी पैंदी आ इह खानी कहिंदे तां कहिंदे ने वी अगला गड्डी बंद कर लूगा नहीं करदे नहीं हैगे हां इक तार पाउंदे ने सड़न की हुंदा जी ना इक हजार दा तेल पा लिया मैं माड़ा बंपर चेक कर लां सही है कुछ होया तां नहीं कुछ नहीं हुआ कुछ नहीं हुआ क्योंकि गड्डी जमी मूहे आ गई जमी लाण लग गई थी किसी पर बच गई देखो लाइटा समूह कितने घंट ला दी ने ना हाँ नाइस लग दी नहीं नाइस लग दी दस दौ कमेंट करके आप पट देंगे अमरेलकोट पहुंच गए देखो कि भीड़ अमरेलकोट ने यार भीड़ बहुत होंगी ਹੁਣ ਬਸ ਅਸੀਂ ਚੱਲਦੇ ਹਾਂ ਸਾਕਬ ਦੀ ਦੁਕਾਨ ਸਾਕਬ ਦੀ ਦੁਕਾਨ ਨਹੀਂ ਹੈਗੀ ਸਾਕਬ ਦੇ ਉਸਤਾਦ ਦੀ ਆ ਸਾਕਬ ਕੋਲ ਜਾਂਦੇ ਆ ਅਸੀਂ ਜਾਂਦੇ ਸਾਕਬ ਕੋਲ ਆ ਗੱਡੀ ਬਹੁਤ ਫਿਰ ਲੈਟ ਚੱਕ ਕੇ ਲਿਆਉਂਦੀ ਆ ਉਹ ਖਲਾ ਲਈਏ ਇਹਦੇ ਵਿੱਚ ਨਾਲ ਖਾ ਲਾਂਗੇ ਕਿਸੇ ਲੋਟ ਫੋਟੋ ਦਾ ਕੰਮ ਵੀ ਨਾਲ ਨਾਲ ਹੋਈ ਜਾਊ ਸੋ ਤਾਂ ਕਰਕੇ ਚਲੋ ਮਿਲਦੇ ਹਾਂ ਤੁਹਾਨੂੰ ਦੁਕਾਨ ਤੇ ਜਾ ਕੇ ਜੀ ਮੈਂ ਦੁਕਾਨ ਤੇ ਪਹੁੰਚ ਗਿਆ ਬਾਹਰ ਟਾਈਮ ਲੱਗ ਗਿਆ ਤੂੰ ਫੜਾ ਕੇ ਆਣੇ ਆਉਂਦੇ ਫੜਦਾ ਕਹਿ ਮਾ ਤੇ ਉਹ ਖੜੀ ਗੱਡੀ ਕਹਿ ਮਾ ਦੀ ਆ ਦੁੱਤੀਆ ਕਹਿ ਮਾ ਡੱਬਾ ਲੈ ਗਿਆ ਡੱਬਾ ਲੈ ਕੇ ਆਉਂ ਮੈਂ ਮੁੜਦੇ ਹੋਏ ਤੈਨੂੰ ਆਹ ਡੱਬਾ ਫੜ ਦੂੰ खोल दे यानू खोल के देख लियो ठीक है और डब्बा भी इतनी रख ला नाम लिखो हाँ मैं चल खोल फटाती लाइट अपनी गड्डी का पोल्यूशन कराना अपने को है नहीं चलो जी चुप उन्होंने हिल पाई खाए समोसे समोसे परौंठे खाने चलो जी इन्होंने हिल पाई जिंदा रोटी खा गया जी घर घर परौंठे खाने परौंठे खाने लग गए खा ही लैंने तुम कहूँ मैं कल खाने कहना झोटे दा मूह बहुत बड़ा वीडियो नहीं बना हुई बस की थार उ बाली घंट दी यार देखने वाला रॉयल एनफील्ड एजेंसी आ गई तो देखने पहला बुलेट कहा जाए बुलेट मैंने देख गया देखो कहा जा हो गया नवा स्टैंडर्ड बुलेट आए देखो सब तो बदल मूहरों देख रहे हैं मूहरों को जहा जा क्लास जमी क्लास ही कड़ा सिस्टम करता यार मैं लाइटा लूटा जी हाँ
ਤੇ ਵਿੱਚ ਵਾਲਾ ਬੱਲੇ ਮੈਨੂੰ ਤਾਂ ਵਧੀਆ ਪਤਾ ਮੂਹਰੇ ਟਾਇਰ ਸਾਰਾ ਕੁਛ ਚੌੜਾ ਚੌੜਾ ਜਿਹਾ ਕਰਤਾ ਆ ਲੈਗਰ ਤਾਂ ਬਾਅਦ ਐਕਸੈਸਰੀ ਹੋ ਤੇ ਕਹਿੰਦੇ ਜੇ ਪਲੇਟਫਾਰਮ ਉੱਤੇ ਬਣਿਆ ਹੋਣੀ ਜਿਹੜੇ ਦੂਜੇ ਨੇ ਉਹ ਬੰਦ ਹੋ ਗਏ ਤੇ ਜਿਹੜਾ ਉਹ ਆ ਪੁਰਾਣਾ ਸਟੈਂਡ ਆ ਉਹ ਬੰਦ ਹੋ ਗਿਆ ਉਹੀ ਥਾਂ 'ਤੇ ਆ ਨਾ ਇਹ ਤੇਰੇ ਹੁਣ ਦੇਖੋ ਕਿੱਕ ਨਹੀਂ ਆਉਣੀ ਇੱਕ ਪਲੇਟ ਇੱਥੇ ਕਿੱਕ ਨਹੀਂ ਹੈਗੀ ਚਲੋ ਜਿਹਨਾਂ ਨੂੰ ਉਹ ਪ੍ਰੋਬਲਮ ਸੀ ਕਿੱਕ ਵਾਲੀ ਉਹ ਸੋਲਵ ਹੋ ਗਈ ਅਤੇ ਸਾਰੇ ਬਟਨ ਦੇਖੋ ਹੈ ਜੇ ਹੋ ਗਏ ਉਹ ਹੁਣ ਫਿਊਲ ਇੰਡੀਕੇਟਰ ਵੀ ਆ ਗਿਆ ਪਹਿਲਾਂ ਤੇਲ ਨਹੀਂ ਦੱਸ ਦਿੱਤੀ ਬੁਲਟ ਹੁਣ ਤੇਲ ਦੱਸਿਆ ਕਰਨਾ ਜੀ ਅੱਧਨ ਇਹਦੀ ਪ੍ਰੋਬਲਮ ਸੀ ਅਤੇ ਇੱਕ ਜਿਹੜੀ ਵਧੀਆ ਚੀਜ਼ ਲੱਗੀ ਨਾ ਟਾਇਰ ਤਕੜਾ ਕਰਤਾ ਪਿੱਛੇ ਵਾਲਾ ਦੇਖੋ ਟਾਇਰ ਬੜਾ ਘੈਂਟ ਪਾਤਾ ਪਹਿਲਾਂ ਟਾਇਰ ਬੜਾ ਪਤਲਾ ਹੁੰਦਾ ਸੀ ਬੁਲਟ ਕਨੀ ਅਤੇ ਸਟਾਰਟ ਕਰ ਲਿਆ ਦੇਈ ਨੇ ਥੋੜ੍ਹੀ ਜਿਹੀ ਆਵਾਜ਼ ਮੈਂ ਕਹਿੰਦਾ ਪਹਿਲਾਂ ਨਾ ਪਤਾ ਸੀ ਨਾ ਰਿਜਨਲ ਦੀ ਉਹ ਅਰੇ ਇੱਥੋਂ ਬੰਦ ਹੋਏਗਾ ਨਾ ਇੱਥੋਂ ਬੰਦ ਹੋਏਗਾ ਅਤੇ ਟੈਂਕੀ ਥੋੜ੍ਹੀ ਜਿਹੀ ਮਤਲਬ ਇਹਨਾਂ ਨੇ ਓਲਡ ਦੇ ਹਿਸਾਬ ਨਾਲ ਰੱਖੀ ਆ ਵੀ ਜਿਹੜਾ ਨਵਾਂ ਬੁਲਟ ਲਿਆ ਉਹਨੂੰ ਫੀਲਿੰਗ ਆਵੇ ਨਾ ਪੁਰਾਣੇ ਵਾਲੀ ਆਹ ਦੇਖੋ ਆਹ ਚੀਜ਼ ਵੀ ਵਧੀਆ ਕਰਤੀ ਹੈ ਤਾਂ ਆਹ ਡੱਬਾ ਛੋਟਾ ਜਿਹਾ ਕਰਤਾ ਥੋੜ੍ਹਾ ਜਿਹਾ ਮਤਲਬ ਕਲਾਸਿਕ ਵਾਲੀ ਲੁੱਕ ਕਰਤੀ ਨਾ ਇਹਨਾਂ ਨੇ ਠੀਕ ਆ ਸੀਟ ਸੂਟ ਵੀ ਬਦਲ ਥੋੜ੍ਹੀ ਨਾ ਐਕਸੈਸਰੀ ਹੋਊ ਨਾ ਬਾਅਦ 'ਚ ਲੱਗਦੀ ਹੈ ਅਤੇ ਇੱਕ ਡਿਸਕ ਵੀ ਪਿੱਛੇ ਆ ਗਈ ਬ੍ਰੇਕਿੰਗ ਸਿਸਟਮ ਵਧੀਆ ਹੋਵੇ ਉਹਦਾ ਹੁਣ ਤੇਰੇ ਬਾਈ ਦਾ ਸਲਾਂਸਰ ਬੈਂਡ ਬਾਅਦ 'ਚ ਬਦਲ ਸਕਦੇ ਮਤਲਬ ਬੈਂਡ ਸਲਾਂਸਰ ਦੇ ਲਈ ਚੱਕਰ ਨਹੀਂ ਕੋਈ ਠੀਕ ਆ ਬਾਕੀ ਤਾਂ ਓਕੇ ਆ ਰਿਪੋਰਟ ਮੈਨੂੰ ਥੋੜ੍ਹਾ ਨਹੀਂ ਨਹੀਂ ਆਈ ਰਿਜਨਲ ਸਲਾਂਸਰ ਇਹ ਰਿਜਨਲ ਸਲਾਂਸਰ ਦੀ ਆਵਾਜ਼ ਵੱਧ ਗਈ ਜਾਣੀ ਇੰਜਣ ਦੇਖੋ ਤੁਸੀਂ ਸਾਰਾ ਪੈਕੇਜ ਆ ਗਿਆ ਇੱਕਣ ਦੱਸੋ ਕਮੈਂਟ ਕਰਕੇ ਤੁਹਾਨੂੰ ਨਵਾਂ ਬੁਲਟ ਕਿਵੇਂ ਲੱਗਿਆ ਠੀਕ ਆ ਮਤਲਬ ਵਧੀਆ ਚਲੋ ਜੀ ਦੇਖ ਲਿਆ ਬੁਲਟ ਅਤੇ ਹੁਣ ਚੱਲੀਏ ਮੁੰਡੇ ਅਤੇ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਜਿਹੜਾ ਨਵਾਂ ਬੁਲਟ ਆ ਸਟੈਂਡਰਡ ਕਿਵੇਂ ਲੱਗਿਆ ਮੈਂ ਸੱਚੀ ਦੱਸਾਂ ਤਾਂ ਮੈਨੂੰ ਤਾਂ ਪੁਰਾਣਾ ਬੁਲਟ ਹੀ ਜ਼ਿਆਦਾ ਵਧੀਆ ਲੱਗਿਆ ਇਹਨਾਂ ਨੂੰ ਇਹਨਾਂ ਦਾ ਰਿਵਿਊ ਪੁੱਛਦੇ ਜਾਣਾ ਦੂਏ ਪਾਸੇ ਮੈਂ ਤੁਹਾਨੂੰ ਪੁੱਛਣਾ ਬੁਲਟ ਕਿਵੇਂ ਲੱਗਿਆ ਨਵਾਂ ਕਿ ਪੁਰਾਣਾ ਤੁਸੀਂ ਕਮੈਂਟ ਕਰਕੇ ਸੀ ਤੁਹਾਨੂੰ ਨਵਾਂ ਬੁਲਟ ਕਿਵੇਂ ਲੱਗਿਆ ਵੈਸੇ ਤਾਂ ਸਾਰਿਆਂ ਨੇ ਐਂ ਕਿਹਾ ਬੇਕਾਰ ਬੁਲਟ ਪਰ ਹੁਣ ਦੇ ਜਿਹੜੇ ਪੁਰਾਣੇ ਬੁਲਟ ਨੇ ਉਹਨਾਂ ਦੀ ਮਾਰਕੀਟ ਵੱਧ ਜਾਣੀ ਆ ਹੁਣ ਵੈਸੇ ਤਾਂ ਮੈਨੂੰ ਲੱਗਦਾ ਜੇ ਨਾ ਵਿਕਿਆ ਬੁਲਟ ਇਹ ਵਾਲਾ ਏਜੰਸੀ ਉਹਨਾਂ ਨੇ ਫਿਰ ਦੁਬਾਰੇ ਉਹ ਲਾਂਚ ਕਰ ਦੇਣਾ ਇਹ ਵੀ ਰੱਖਣਾ ਰੱਖਣਗੇ ਇਹਦਾ ਨਾਂ ਚੇਂਜ ਕਰ ਦੇਣਗੇ ਤਾਂ ਜਿਵੇਂ ਸਕੋਰਪੀਓ NI ਸੀ ਉਕੜ ਕਰ ਦੇਣਗੇ ਸ਼ਾਇਦ ਪੱਕਾ ਨਹੀਂ ਕਹਿੰਦੇ ਆਪਾਂ ਬਾਕੀ ਜਿਹੜਾ ਆਹ ਬੁਲਟ ਆ ਇਹਨੂੰ ਮੈਂ ਦਿਨਾਂ ਦਸਾਂ ਚੋਂ 6 ਨੰਬਰ ਤੇ ਜਿਹੜਾ ਆਪਣੇ ਵਾਲਾ ਬੁਲਟ ਹੁੰਦਾ ਦਸਾਂ ਚੋਂ ਜਿਹੜਾ BS6 ਆ ਉਹਨੂੰ ਦਸਾਂ ਚੋਂ ਦੇ ਦਿੰਦੇ ਹਾਂ ਆਪਾਂ 9 ਨੰਬਰ ਦੇ ਦਿੰਦੇ ਹਾਂ ਜਿਹੜਾ BS4 ਉਹਨੂੰ 9.5 ਦਿੰਦੇ ਹਾਂ ਕਿ ਉਹ ਬਾਹਲਾ ਹੀ ਵਧੀਆ ਪਟਾਕੇ ਪਟੂਕੇ ਕਾਰਪੇਟਰ ਵਗੈਰਾ ਮਾਰ ਦਿੰਦਾ ਪਰ ਪਟਾਕੇ ਹਰੇਕ ਲਈ ਨਹੀਂ ਬਸਟ ਵਧਾ ਦੇ ਆਪਾਂ ਤੇ ਹੁਣ ਚਲੋ ਚੱਲਦੇ ਹਾਂ ਗੁਰਦੁਆਰੇ ਅੜੀ ਸਾਹਿਬ ਤੇ ਬਸ ਚੱਲਦੇ ਹਾਂ ਹੁਣ ਉਹ ਨਹੀਂ ਕੋ ਕਹਿਣਾ ਨਹੀਂ ਕਿਤੇ ਹੋਰ ਨੁਕਸਾਨ ਹੋ ਜੇ ਇਕੱਲੇ ਉਹ ਖੋਲ ਤਾਂ ਦਿੱਤੀ ਹੁਣ ਆਉਂਦਾ ਨਹੀਂ ਲੈ ਮਿਲਦਾ ਇੱਧਰ ਕੋਈ ਇੱਕ ਹੱਲ ਫੜਾ ਦੇ ਆਪ ਤਾਂ ਪਿੰਨੀ ਰਹਿਣਾ ਇੱਕ ਇੱਧਰ ਫੜਾ ਦੇ ਥੋਡੀ ਹੋ ਜਾਊ ਕੱਟਣ ਦੀ ਪੈ ਗਈ ਤਾਂ ਨਾ ਵੈਸੇ ਮੈਨੂੰ ਐਂ ਕਰਨਾ ਚਾਹੀਦਾ ਡੈਸ਼ਬੋਰਡ ਦੀ ਡੀਟ ਪਊਗੀ ਨਾ ਨਾ ਗੱਲ ਨਹੀਂ ਕਰਦੇ ਪਰ ਐ ਜੀ ਸਾਨੂੰ ਐ ਦੀ ਵੀ ਬੜੇ ਧੁੱਪੀ ਬੈਠੇ ਨੇ ਹਾਂ ਦੇਖੋ ਜੰਮੀ ਰਹੀ ਤਾਂ ਨੇ ਬਣਾਇਆ ਫਿਰ ਨਾ ਯਲਸੇ ਉਡਾੜਾ ਆ ਕੀ ਹੁੰਦਾ ਚੁੱਚੂ ਚੁੱਚੂ ਨੈਵੀਗੇਸ਼ਨ ਵੀ ਆਉਣ ਲੱਗ ਗਈ ਖੰਭਿਆਂ ਦੇ ਗੁਰਦੁਆਰਾ ਸ੍ਰੀ ਅੜੀ ਸਾਹਿਬ ਨੈਵੀਗੇਸ਼ਨ ਨਹੀਂ ਆਣਦੇ ਹੈਲੋ ਜੀ ਗੁਰਦੁਆਰਾ ਸਾਹਿਬ ਪਹੁੰਚ ਗਏ ਜੀ ਕਾਫੀ ਭੀੜ ਆ ਸੋ ਅੰਦਰ ਜਾ ਕੇ ਪਹਿਲਾਂ ਮੱਥਾ ਟੇਕ ਕੇ ਆਉਂਦੇ ਆ ਫੇਰ ਦਿਖਾਉਂਦੇ ਆ ਛੋਟਾ ਜਿਹਾ ਕਹਿੰਦਾ ਮਤਲਬ ਕਹਿੰਦਾ ਸਮਾਨ ਦੀ ਗਿਆ ਛੋਟਾ ਕਹਿੰਦਾ ਮਤਲਬ ਲੱਗਦਾ ਵੀ DSPO ਆ ਕਹਿੰਦਾ ਪੁਲਿਸ ਵਾਲਾ ਕਹਿ ਦਿਓ ਮੈਨੂੰ ਪੂਰਾ ਯਕੀਨ ਨੀ ਆਪਦੇ ਆਪ ਤੇ ਕਿਉਂਕਿ ਟੁੱਕ ਟੁੱਕ ਕਰਦੀ ਹੋਣੀ ਜਿੰਦਾ ਟੁੱਕ ਟੁੱਕ ਨਾ ਕਰੇ ਸਵਿਫਟ ਵਾਲੀ ਫੀਲਿੰਗ ਆਉਂਦੀ ਚੈੱਕ ਹੋ ਗਿਆ ਮੈਂ ਵੀ ਸਰੀ ਕਰਾ ਦਾ ਦੇਖੋ ਚਾਬੀ ਉਹ ਟੰਗ ਲਈ ਇੱਥੋਂ ਐਂ ਲੱਗਦਾ ਬੰਦਾ ਗੱਡੀ ਵਾਲਾ ਫੁਕਰੀ ਹੋ ਬਸ ਪਰਲੇ ਹੋਰ ਕੁਛ ਨਹੀਂ ਨਹੀਂ ਜੇ ਕੇ ਬਾਹਰ ਫੁਕਰੀ ਨਹੀਂ ਮਾਰੀ ਯਾਰ ਉਦੋਂ SSP ਸਾਹਿਬ ਸਾਡਾ ਉਹ ਰੱਖਣ ਚੱਲੇ ਨੇ ਬੋਟ ਐਸ ਪਹਿਲਾਂ DSP ਦੀ ਪ੍ਰਮੋਸ਼ਨ ਹੋ ਗਈ SSP ਬਣ ਗਿਆ ਇੱਦਾਂ ਕਹਾਂ ਬਣੂ ਪਹਿਲਾਂ ਤਾਂ ਇਹ ਗੱਡੀ ਦੇ ਚ ਬੂਟ ਲਾਉਣ ਫਿਰਦੇ ਸੀ ਕਿੰਨਾ ਕੌਕਾ ਜੁਰੇ ਆ ਕੇ ਬੂਟ ਲਾਉਣੇ ਟੋਕਨ ਲੈਣਾ ਪੰਨੇ ਇਹਨਾਂ ਦਾ ਫੜ ਕੇ ਨਹੀਂ ਕਿੰਨੇ ਕਿ ਇਹਨੂੰ ਧਰਤੀ 'ਚ ਪਾ ਦੇਵੇ ਪਹਿਲਾਂ ਹੀ ਡਾਊਨ ਟੂ ਅਰਥ ਹੈ
ਵੀਰੇ ਮੱਥਾ ਤਾਂ ਅਸੀਂ ਟੇਕ ਲਿਆ ਤੇ ਲੰਗਰੇ ਕਹਿੰਦੇ ਖਾਣਾ ਨਹੀਂ ਹੈਗਾ ਲੰਗਰ ਤਾਂ ਨਾ ਛਕਣਾ ਹੀ ਕਿਉਂਕਿ ਆਲੂ ਵਾਲੇ ਪਰੌਂਠੇ ਦੇ ਅੜਕੇ ਆਏ ਹੋਏ ਨੇ ਪੱਗ ਮੇਰੇ ਨਾਲ ਦੀ ਬੰਨੀ ਹੋਵੇ ਨਹੀਂ ਫਰਕ ਆਪਣਾ ਪੱਗ ਦਾ ਹਾਂ ਮੇਰੇ ਵਾਲਾ ਫਿੱਕਾ ਕਿੱਥੇ ਚੱਲਿਆ ਕਿੱਥੇ ਚੱਲਿਆ ਸਿਰ ਖੜ ਕੇ ਵੀਡੀਓ ਬਣਾਉਣ ਲੱਗ ਗਏ ਮਾੜੀ ਜਿਹੀ ਚੁੱਪੂ ਸਟ੍ਰੀਕ ਪਾਉਣ ਲੱਗ ਗਿਆ ਕਹਿੰਦਾ ਮੇਰਾ ਫੋਨ ਨਹੀਂ ਕਹਿੰਦਾ ਮੇਰੀ ਵੀ ਸਟ੍ਰੀਕ ਪਾ ਕੇ ਆ ਦੇਖੋ ਗੁਰਦੁਆਰਾ ਸਟ੍ਰੀਕ ਪਾਉਣ ਦੱਸਣਾ ਜ਼ਰੂਰੀ ਹੈ ਸਭ ਨੂੰ ਹੋਰ ਨੂੰ ਦੱਸਣਾ ਜ਼ਰੂਰੀ ਹੈ ਤਾਂ ਹੀ ਲੋਕ ਆਉਣਗੇ ਮੋਟੀਵੇਟ ਕਰ ਰਿਹਾ ਕਹਿ ਚੁੱਪੇ ਕਰ ਗਿਆ ਇਹ ਕੋਟ ਹੋ ਗਿਆ ਐਸ ਐਸ ਪੀ ਸਾਹਿਬ ਧੱਕੇ ਨਾ ਉੱਧਰ ਰੁੜਦੇ ਹੋਏ ਥੰਬਨੇਲ ਮਿਲ ਗਿਆ ਤਾਂ ਗੁਰਦੁਆਰਾ ਸੰਗਤ ਤਾਂ ਬਹੁਤ ਆਉਂਦੀ ਹੈ ਇੱਥੇ ਵੀ ਟੇਕ ਲਓ ਮੱਥਾ ਜੋ ਕਿ ਇੱਥੇ ਬਾਹਰ ਮੇਲਾ ਵੀ ਲੱਗਿਆ ਹੋਇਆ ਦੇਖੋ ਦੇਖੀਏ ਛੱਲੇ ਛੁੱਲੇ ਬਹੁਤ ਗੱਡੀਆਂ ਵਾਲੇ ਲਮਕਾਉਣ ਵਾਲੇ ਹੀ ਨੇ ਇੱਕ ਆਪਣਾ ਬਾਈ ਵੀ ਮਿਲਿਆ ਕੀ ਹਾਲ ਆ ਬਾਈ ਠੀਕ ਠਾਕ ਬਾਈ ਵੀ ਇੱਥੇ ਮੱਥਾ ਟੇਕਣ ਆਇਆ ਸਾਨੂੰ ਮਿਲ ਗਿਆ ਚਲੋ ਵਧੀਆ ਹੋਰ ਸੁਣਾਓ ਠੀਕ ਠਾਕ ਲੁੱਕ ਜਾ ਲਓ ਹਾਂਜੀ ਮੈਂ ਫੋਟੋ ਕਹੀ ਖਿੱਚੀ ਦਿਖਾ ਦੇ ਕੇ ਲੇਟ ਹੋ ਗਿਆ ਫੋਟੋ ਲੇਟ ਕਰਕੇ ਤੇ ਗਈ ਉਹ ਜਦੀ ਕਰਦੀ ਰੀਫੰਡ ਦੀ ਕਰਦੀ ਇੰਨੀ ਬੇਇੱਜ਼ਤੀ ਮੰਨਦਾ ਵੀ ਇੰਨੀ ਮਾੜੀ ਫੋਟੋ ਖਿੱਚੀ ਫੋਟੋ ਇਹੋ ਜਿਹੀ ਖਿੱਚੀ ਹੋਈ ਸੀ ਬਸ ਨੇ ਆਹ ਵਾਲੀ ਫੋਟੋ ਖਿੱਚੀ ਦੀ ਨਾ ਆਹ ਦੇਖੋ ਉਹ ਆਪਦੇ ਆਪਣੇ ਪ੍ਰੋਫੈਸ਼ਨਲ ਮੰਨਦਾ ਤੇ ਯਾਰ ਲੈਟਾਂ ਨਹੀਂ ਵਧੀਆ ਲੱਗਦੀਆਂ ਨਾ ਰਾਤ ਨੂੰ ਵਧੀਆ ਲੱਗਦੀਆਂ ਦਿਨੇ ਤਾਂ ਹਾਲੇ ਉਹੀ ਲੱਗਦੀਆਂ ਨੇ ਪੱਟਦੇ ਚਲ ਰਾਤ ਨੂੰ ਪੱਟਾਂਗੇ ਛੱਡ ਦੇ ਓਏ ਨਹੀਂ ਓਏ ਰਾਤ ਨੂੰ ਰਾਤ ਨੂੰ ਪੱਟਾਂਗੇ ਇਹ ਕਹਿੰਦਾ ਵੀ ਪੱਟੀ ਹੋ ਬੱਕਾ ਉਰੇ ਨਹੀਂ ਯਾਰ ਹੁਣ ਨਹੀਂ ਪਤਾ ਲੱਗਿਆ ਦਿਨ ਚ ਦੇਖੋ ਪੀਲੀਆਂ ਪੀਲੀਆਂ ਕਾਲੀਆਂ ਕਾਲੀਆਂ ਹੋ ਗਈਆਂ ਹਨਾ ਚਲ ਚਲ ਬੈਠੋ ਪਖੰਡ ਕਰੀ ਜਾਂਦੇ ਆ ਸੁਣ ਮੈਂ ਹਰ ਸੁਣਾਦੀ ਇੱਥੇ ਲੋਕ ਲੱਗਦਾ ਇੱਥੇ ਲੋਕ ਲੱਗਦਾ ਤੇ ਲੋਕ ਖੋਦਾ ਆ ਗੱਡੀ ਲੱਭਣ ਵਾਸਤੇ ਇਹ ਕਹਿੰਦਾ ਪਾਂ ਪਾਂ ਕਰੂਗਾ ਵੀ ਲੱਭ ਜੂ ਕਿੱਥੇ ਆ ਕੈਂਡੀਡੇਟ ਚੱਲਣਗੇ ਰਾਤ ਨੂੰ ਜਨੇਰੇ ਚ ਖੜੀ ਆ ਇਹ ਗੱਡੀ ਲੱਭਣ ਵਾਸਤੇ ਇਹਦੇ ਵੀ ਜੂਮ ਕਰਾ ਦੇ ਥੱਲੇ ਨਹੀਂ ਨਹੀਂ ਆਵਾ ਕਹਿੰਦਾ ਉੱਪਰ ਵਾਲੇ ਪੱਟ ਦਿੰਨੇ ਆ ਮੱਥਾ ਸੀ ਟੇਕ ਲਿਆ ਉਸ ਤੋਂ ਬਾਅਦ ਅਸੀਂ ਜਾ ਰਹੇ ਹਾਂ ਜੀ ਉੱਥੇ ਅਸੀਂ ਕੱਲ੍ਹ ਆਏ ਸੀਗੇ ਮਤਲਬ ਕੱਲ੍ਹ ਵਾਲੇ ਵਲੌਗ ਦੇ ਜਿਹੜੇ ਪਲਾਜ਼ੇ ਦੇ ਵਿੱਚ ਇੱਥੇ ਨਾਲੇ ਰੀਲਾਂ ਰੂਲਾਂ ਬਣਾਈਆਂ ਸੀਗੀਆਂ ਇੱਕ ਤਾਂ ਰੀਲਾਂ ਬਣਾ ਲਾਂਗੇ ਤੇ ਬਾਕੀ ਕੁਛ ਖਾ ਪੀ ਲਵਾਂਗੇ ਜੇ ਪੈਸੇ ਹੈਗੇ ਨਾ 100-200 ਰੁਪਏ ਤਾਂ ਇੱਕ 200 ਕੋ 100 ਘਰ ਤਾਂ 500-600 600 ਕਹਿ ਕੇ ਨਿਕਲੇ ਸੀ ਇਹ ਹੋਰ ਪਰੌਂਠੇ ਖਾਣ ਲੱਗੇ 10 ਈੜ ਡੀਐਮਸੀ ਨਾਲ ਕਿਡ ਨਹੀਂ ਡੀਲ ਕੀਤੀ ਹੋਈ ਆ ਠੀਕ ਆ ਫਸਾ ਖਸਣਾ ਕਿੱਥੇ ਦੀ ਦੱਸ ਦਿੰਦਾ ਲੋਈ ਗੱਡੀ ਆਪਾਂ ਖੜਾਤੀ ਤੇ ਹੁਣ ਅਸੀਂ ਪਹੁੰਚੇ ਇੱਥੇ ਪਹਿਲਾਂ ਤਾਂ ਫੋਟੋ ਵੀਡੀਓ ਖਿੱਚਾਂਗੇ ਉਸ ਤੋਂ ਬਾਅਦ ਫੋਟੋਆਂ ਖਿੱਚਾਂਗੇ ਨਾ ਉਸ ਤੋਂ ਬਾਅਦ ਖਾਵਾਂਗੇ ਫਿਰ ਖਾਰ ਦੀ ਵੀਡੀਓ ਬਣਾਵਾਂਗੇ ਫਿਰ ਘਰ ਜਾਵਾਂਗੇ ਬਾਕੀ ਯਾਰ ਟਾਇਰ 'ਚ ਹਵਾ ਘੱਟ ਲੱਗਦੀ ਆ ਇਹ ਸਭ ਨੂੰ ਹੀ ਘੱਟ ਲੱਗਦੀ ਪਤਾ ਨਹੀਂ ਹੈ ਯਾਰ ਅੱਜ ਮੂਹਰੇ ਬਹੁਤ ਨੁਕਸਾਨ ਹੋ ਗਿਆ ਅੱਜ ਮੂਹਰੇ ਟਾਇਰ ਦਾ ਬਹੁਤ ਨੁਕਸਾਨ ਹੋ ਗਿਆ ਪਤਾ ਕੀ ਆ ਆਹ ਦੇਖੋ ਪੜੱਕ ਜਣੇ ਨਾ ਉਹ ਸੀਗਾ ਕੋਈ ਬੜਾ ਸਾਰਾ ਸੜਕਾਂ ਪੱਟੀ ਹੋਣ ਮਰੇਲੇ ਕੋਟ ਲਿਆ ਗੱਡੀ ਲੈ ਕੇ ਨਾ ਜਾਵੇ ਉਹ ਬੱਚੇ ਕੇ ਸਰ ਗਿਆ ਟਾਇਰ ਚਲੋ ਫਿਰ ਵੀ ਬੱਚੇ ਤਾਂ ਰਹਿ ਗਈ ਟਾਇਰ ਨਹੀਂ ਖਰਾਬ ਹੋਇਆ ਆਪਣਾ ਬਾਕੀ ਚਲੋ ਬਚ ਗਿਆ ਕਿੱਥੇ ਤੇ ਸਾਹਿਬ ਨੂੰ ਪਹਿਲਾਂ ਗੇਟ ਖੋਲਣਾ ਪੈਣਾ ਆਪਾਂ ਨੂੰ ਲੈ ਸਾਹਿਬ ਆ ਗਏ ਹੈ ਪਿੱਛੇ ਇੱਕ ਬੰਦਾ ਹੋਰ ਚਾਹੀਦਾ ਜੀ ਕੈਂਸਲ ਹੋ ਜੀ ਕੋਈ ਨਾ ਕਰਨਾ ਤਾਂ ਸੀ ਵੀਡੀਓ ਦਿਖਾਉਣੀ ਦੀ ਬਸ 73 ਰੁਪਏ ਦਾ ਇੱਕ ਗਲਾਸ ਕੋਕ ਦਾ 90 ਰੁਪਏ ਦੀ 2 ਲੀਟਰ ਮਿਲ ਜਾਂਦੀ ਆ ਦੇਖੋ 73 ਰੁਪਏ ਦਾ ਇੱਕ ਗਲਾਸ ਆ ਇੱਥੇ 90 ਰੁਪਏ ਦੀ 2 ਲੀਟਰ ਮਿਲ ਜਾਂ ਨੰਬਰ ਜੀ ਇੱਥੇ ਹੀ ਆ ਦੇਖੋ ਸਾਡੇ ਮੇਲ ਹੋ ਗਏ ਦੇਖੋ 73 ਰੁਪਏ ਦਾ ਇੱਕ ਗਲਾਸ ਕੋਕ ਦਾ ਇਹ ਸੱਚੀ ਉਮੀਰ ਵਾਲੇ ਲੋਕ ਆ ਸਕਦੇ ਨੇ ਯਾਰ ਆਪਾਂ ਗਰੀਬਾਂ ਨੂੰ ਰਿਕਾਉਣ ਲੈ ਕੇ ਆਇਆ ਇਹਨਾਂ ਇੱਕ ਗਲਾਸ ਹੁੰਦੇ 2 ਲੀਟਰ ਕੋਕ ਕਹਿਣੇ ਤੇ ਉਹ 2 ਲੀਟਰ ਕੋਕ ਕਹਿਣਾ 2 ਲੀਟਰ 6 ਲੀਟਰ ਕੋਕ ਵੀ ਲੈ ਲੈਂਦੇ ਆਪਾਂ ਸਾਡੇ ਬਾਹਰੇ ਚਾਹੇ ਪੀ ਪੀ ਕੇ ਸੜਕਾਂ 'ਤੇ ਲੜਦੇ ਫਿਰਦੇ ਇੰਨਾ ਕੋਕ ਪੀ ਲੈਂਦੇ ਆਪਾਂ ਜੇ ਬਾਹਰੇ ਪੀ ਲੈਂਦੇ ਹੁਣ ਤਾਂ ਦੇਖ ਇਹਨਾਂ ਨੇ 20 ਰੁਪਏ ਦਾ ਕੋਕ ਪਾਇਆ ਵਿੱਚ 20 ਰੁਪਏ ਦੀ ਬਰਫ਼ ਪਾ ਦਿੱਤੀ ਇੰਨਾ ਕੋਕ ਹੋਏ ਬਰਫ਼ ਨਾਲ ਇੰਨਾ ਵੱਧ ਗਿਆ ਚਲ ਕੋਈ ਨਾ ਬੂੰਦ ਦੇਖੋ ਕਿ ਨਹੀਂ ਕਹਿਣਾ ਡਾਇਆ ਚਲੋ ਜੀ ਬਰਗਰ ਬਰਗਰ ਲੈ ਟਮਾਟਰ ਕੱਢਦਾ ਡੰਗਰ ਯਾਰ ਖੇਡੋ ਪਹਿਲਾਂ ਜਿਹੜਾ ਹਾਰ ਗਿਆ ਉਹ ਪੈਸੇ ਦੋ ਸੀ ਅੰਦਰ ਜਾਣ ਨੂੰ ਦੇਖ ਲਾ ਚੌਕ ਤਾਂ ਹਨੀਮੂਨ ਖੇਡਣ ਆਇਆ ਸੀ ਗਾਣੇ ਚੱਲਦੇ ਦੇਖੋ ਇਹਨਾਂ ਵਿੱਚ ਦੀ ਪੱਤਿਆਂ ਵਿੱਚ ਦੀ ਚਲੋ ਚੱਲੀਏ ਬਸ ਵੱਧ ਹੋ ਗਿਆ ਚੱਲ ਚੱਲ ਚੱਲ
ਆਪਣੇ ਇਥੋਂ ਖਾ ਪੀ ਲਿਆ ਮੈਕਡੋਨਲ ਤੋਂ ਤੇ ਹੁਣ ਰੀਲੇ ਬਣਾ ਕੇ ਲੱਕੜਾ ਦੇਖੋ ਲੱਕੜਾ ਫੋਟੋ ਫੋਟੋ ਖਿੱਚ ਕੇ ਆ ਲੱਕੜਾ ਖਾਣ ਲੱਗਾ ਬੈਠਾ ਹੋਰ ਕੋਈ ਕੰਮ ਨਹੀਂ ਲੱਕੜ ਸਪੈਸ਼ਲ ਜਾ ਕੇ ਲੈ ਕੇ ਆਏ ਦੰਦ ਚ ਮਾਰ ਗਿਆ ਟੱਥ ਤੱਕ ਹੈ ਨੀ ਮੈਂ ਟੱਥ ਪੱਕ ਦੇ ਕਹਿੰਦੇ ਕੀ ਮੈਂ ਟੱਥ ਪੱਕ ਦੇ ਕਹਿੰਦੇ ਕੀ ਮੈਂ ਦੰਦ ਚ ਮਾਰਨ ਦਾ ਕਹਿੰਦੇ ਹੈ ਨੀ ਪੰਜਾਬੀ ਆ ਦੇ ਦੇਣਾ ਨਾ ਫਿਰ ਕਾਫੀ ਚ ਘੋਲ ਲਾਉਣਾ ਮੈਂ ਆਪ ਚੱਕ ਲਿਆ ਚੱਕ ਥੋੜੀ ਲਿਆ ਦੇ ਤਾਂ ਕਾਹਨੂੰ ਬੈਠ ਲੋ ਬਲੌਗ ਚ ਪਤਾ ਲੱਗ ਜੂ ਦੱਸਣ ਵਾਲੀ ਇਹ ਨਹੀਂ ਹੈਗੀ ਚਲੋ ਹੁਣ ਘਰੇ ਆ ਕੇ ਮਿਲਦੇ ਆਪਾਂ ਇੱਥੇ ਫ੍ਰੀ ਹਵਾ ਮਿਲ ਰਹੀ ਸੀ ਠੀਕ ਆ ਬੱਤੀ 35 ਕਰਨ ਲੱਗੇ ਹਵਾ ਘੱਟ ਆ 34 ਘਟ ਗਈ 34 34 टाकी ला गया इतने तक आया हेलो चढ़ी हुई हल उतरी नहीं लड़ाई हो रही है गर्म बहुत एक गिलास हो लिया ठंडी कर पी लांगे कहना पैप मंगदा पैप जूस पीने हुण पहुंच चुके हैं मरेलकोटले वापस ते हुण देखदे ना लाइट कीती आ खोली आ कि नहीं खोली बस कि खिलाउणी वा ਉਸ ਤੋਂ ਬਾਅਦ ਉਹਨੂੰ ਕੱਟ ਬੜਤਾ ਪਾ ਕੇ ਕਰ ਲਾਂਗੇ ਤੇ ਲਿਖਾ ਦਾਂਗੇ ਉਹ ਚ ਨਾਮ ਤੇ ਦੇਖਦੇ ਨੇ ਖੋਲੀ ਹੋਈ ਲਾਈਟ ਤਾਂ ਹੀ ਆ ਸਤਿ ਸ੍ਰੀ ਅਕਾਲ ਜੀ ਆ ਤੇਰੀ ਡੱਬਾ ਲੈ ਕੇ ਆਇਆ ਦੇਖ ਲੈ ਸਪੈਸ਼ਲ ਲੋ ਹੀ ਡੱਬਾ ਆ ਗਿਆ ਹਾਂ ਡੱਬਾ ਸਾਹਮਣੇ ਜਾਨ ਸੀਰ ਇਹ ਹਲ ਤੱਕ ਇਹਨੇ ਖੋਲੀ ਨਹੀਂ ਹੈਗੀ ਇਹਨੂੰ ਸਵੇਰ ਦਾ ਫੜਾ ਕੇ ਆਇਆ ਸਵੇਰ ਦਾ ਸ਼ਰਮ ਕਰ ਲੈ ਮਣੀ ਮੋਟੀ ਤੇ ਚਲੋ ਚੱਲਦੇ ਵਾ ਹੁਣ ਅਰੇ ਹੁਣ ਘੈਂਟ ਲੱਗਣ ਲੱਗੇ ਲਾਈਟਾਂ ਦੇਖ ਆਥਣ ਨੂੰ ਵਧੀਆ ਦਿਨੇ ਥੋੜੀਆਂ ਪੂਰੀਆਂ ਲੱਗਦੀਆਂ ਨੇ ਉਹ ਵੀ ਲੱਗਦੀਆਂ ਨੇ ਆ ਵੀਡੀਓ 'ਚ ਦੇਖ ਦੇਖੋ ਤਿਤਲੀਆਂ ਬਣੀਆਂ ਪਈਆਂ ਉਹ ਕੱਢੀ ਯਾਰ ਬੁਰੀ ਲੱਗਦੀ ਆ ਕਹਿੰਦੀ ਹੂੰ ਜਾਨ ਮਰੀ ਤੋਂ ਕਰੋੜੋ ਪਾਏ ਬਣੀ ਜੀ ਨੀ ਗੱਲ ਚੱਲ ਕੋਈ ਗੱਲ ਨੀ ਜੇ ਮਰ ਗਿਆ ਸਾਗ ਅੱਜ ਦਾ ਦਿਲ ਤੋੜਦਾ ਯਾਰ ਉਹ ਸਵੇਰ ਦੀ ਲਾਈਟ ਰੱਖੀ ਆ ਵੀ ਫੋਨ ਤੂੰਗਾ ਖੋਲੀ ਨਹੀਂ ਕੋਈ ਗੱਲ ਨੀ ਬਾਈ ਕੋਈ ਗੱਲ ਨੀ ਕੋਈ ਤੇਰੇ ਕਰਕੇ ਟਾਇਰ ਖਰਾਬ ਹੋ ਗਿਆ ਦੇਖੋ ਉੱਥੇ ਵੱਜੂ ਦੀ ਗੱਡੀ खाता थी पर थोड़ा ही टायर खराब होया ज्यादा नहीं होया हो सकता थी जरूर देखो हो सकता थी पर बच गया थोड़ा टायर मतलब ऐ कह सकदा हूं साइड तो टायर खराब होता बड़ा माड़ा होंगे हूं तो एक गल कह सकते गड्डी चलूगी तो ਕ੍ਰੈਚ ਤਾਂ ਆਊਗਾ ਹੀ ਸ਼ੋਰੂਮ ਚ ਖੜੀ ਚ ਨਹੀਂ ਆਉਂਦਾ ਹੁਣ ਯਾਰ ਤੂੰ ਕੀ ਕਰੀ ਜਾਣਾ ਆਲੇ ਆਏ ਤੈਨੂੰ ਫੇਰ ਕਰ ਲਈ ਆਲੇ ਵੇਲ ਪੈਣ ਲੱਗ ਤੂੰ ਪੱਕਾ ਹੀ ਵੇਲ ਪਾਣੇ ਰੱਖ ਦੇ ਤੂੰ ਹਾਂ ਉਹ ਜਿਆਦਾ ਖੁੱਲ ਗਈ ਜਾਂ ਗਈ ਹੁਣ ਤੇਰਾ ਖੁੱਲ ਹੀ ਨਹੀਂ ਅਸੀਂ ਮੈਂ ਤਾਂ ਦੇਖਿਆ ਵੀ ਉਹ ਗੱਡੀ ਤੇ ਨਾ ਗੋਹਾ ਪਿਆ ਉਹ ਗੱਡੀ ਗਾਹਾਂ ਵੀ ਨੰਗੀ ਤੇ ਮਿੱਧਾ ਕਿਉਂ ਨਹੀਂ ਗਿਆ ਨਾ ਟਾਇਰ ਨੂੰ ਲੱਗਿਆ ਹੋਇਆ ਹੁਣ ਤਾਂ ਜਿੰ ਧਿਆਨ ਨਾਲ ਦੇਖੋ ਕੱਪੜਾ ਗੋਹਾ ਨਹੀਂ ਹੈਗਾ ਬਾਕੀ ਇੱਕ ਹੋਰ ਚੀਜ਼ ਹੋਰ ਕਰਨੀ ਉੱਥੇ ਲਾਈਵ ਵੀ ਪਿਆ ਦੇਖੋ ਇਹੋ ਜਿਹਾ ਆਪਾਂ ਕੋਈ ਪਵਾਵਾਂਗੇ ਜਦ ਵੀ ਪਵਾਵਾਂਗੇ ਉਹ ਲਾਹ ਕੇ ਦੇਖਣਾ ਯਾਰ ਲੱਗਦਾ ਸਾਰੇ ਨਾਲ ਫੋਟੋ ਖਿੱਚ ਕੇ ਦੇਖ ਲਈਏ ਰੀਲ ਬਣਾਉਣੀ ਆ ਜੀ ਹਾਂ ਨਾਲ ਤੇਰੀ ਨਾਲ ਵਿੱਚ ਬਣ ਜੂ ਟਾਵੜਾ ਲਾਈਵ ਤੁਸੀਂ ਗੱਡੀ ਨਾਲ ਲਾ ਕੇ ਦੇਖਦਾ ਰੀਲ ਤੁਸੀਂ ਦੇਖ ਲਈ ਹੋਣੀ ਆ ਤੇ ਵਧੀਆ ਲੱਗਦਾ ਇਹੋ ਜਿਹੀ ਪਵਾਵਾਂਗੇ ਜਦ ਪਵਾਏ ਆਪਾਂ ਇਹੋ ਜਿਹੀ ਇਹੋ ਜਿਹੇ ਮਤਲਬ ਕਿ ਪੈਣਗਾ ਦੂਜੇ ਤਾਂ ਬੋਲ ਟਾਲਾ ਲੋਹੀ ਮੁੰਡਾ ਘੰਟੇ ਦਾ ਹੁਣ ਪਹਿਲਾਂ ਤਾਂ ਦੇਖੋ ਆਏ ਦਿਨ ਅਸੀਂ ਪਹਿਲਾਂ ਡਰਿੱਲ ਠੀਕ ਕੀਤੀ ਫਿਰ ਆਪਣੀ ਗਲੈਂਡ ਖੋਲਣ ਲੱਗਿਆ ਖੋਲੂ ਕਿ ਨਹੀਂ ਇਹ ਪਤਾ ਨਹੀਂ ਹਲੇ ਸ਼ੀਸ਼ਾ ਪਿਘਲ ਰਿਹਾ ਸਮਾਨ ਸਾਲਾ ਪਲਾਸਟਿਕ ਖਰਾਬ ਹੋ ਜੂਣਾ ਬੱਗੀ ਨਾ ਆਪਾਂ ਇਹ ਖਲਾਈ ਨਹੀਂ ਹੈਗੀ ਲਾਈਟ ਖੁੱਲ ਤਾਂ ਜਾਊਗੀ ਪਰ ਐ ਨਹੀਂ ਪਤਾ ਵੀ ਟੁੱਟ ਵੀ ਸਕਦੇ ਕਿ ਹੈਗੀ ਲਾਈਟ ਓਰੀਜਨਲ ਇਹ ਡੁਪਲੀਕੇਟ ਹੁੰਦੀ ਉਹ ਤਾਂ ਜਦੀ ਫੱਲੇ ਜਾਂਦੀ ਆ ਕਹਿੰਦੇ ਸੋ ਆਪਾਂ ਕਿਹਾ ਵੀ ਕਾਹਨੂੰ ਲਾਈਟ ਖਰਾਬ ਹੋ ਜੂਣਾ ਸ਼ੀਸ਼ਾ ਵੀ ਨਵਾਂ ਨਹੀਂ ਮਿਲਣਾ ਸਾਹ ਤਾਂ ਹੀ ਮੈਂ ਦੇਖਿਆ ਜਨੇ ਨਾ ਲਿਖਿਆ ਹੁੰਦਾ ਨਾ ਦੂਜੀ ਹੁੰਦੀ ਜਿਹੜੀ ਜਾਲੀ ਹੁੰਦੀ ਆ ਚਲੋ ਕੋਈ ਗੱਲ ਨਹੀਂ ਚਲੋ ਠੀਕ ਆ ਓਕੇ ਬ੍ਰੋ ਓਕੇ ਜੀ थले बदलावे सोनिया ने आने वो घंट रहे
ਨੈਕਸਟ ਡੇ ਤੇ ਮੈਂ ਵਲੌਗ ਐਂਡ ਕਰਨਾ ਭੁੱਲ ਗਿਆ ਸੀ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਹਾਨੂੰ ਨਵਾਂ ਬੁਲਟ ਵਧੀਆ ਲੱਗਦਾ ਜਾਂ ਫਿਰ ਪੁਰਾਣਾ। ਮੈਨੂੰ ਤਾਂ ਸਹੀ ਦੱਸਣਾ ਮੈਨੂੰ ਪੁਰਾਣਾ ਵੱਧ ਵਧੀਆ ਲੱਗਿਆ ਜਿਹੜਾ BS6 ਆ ਅਤੇ ਜਿਹੜਾ ਕਿ ਉਰੇ ਖੜਾ ਹੁੰਦਾ ਸੀ ਪਰ ਹੁਣ ਖੜਾ ਹੈ ਨਹੀਂ। ਅਤੇ ਕਮੈਂਟ ਕਰਕੇ ਦੱਸਿਓ ਵੀ ਹੁਣ ਅਗਲੀ ਵੀਡੀਓ ਵਿੱਚ ਬੁਲਟ 'ਤੇ ਲਿਆਵਾਂਗੇ ਸ਼ਾਇਦ ਆਪਾਂ ਵੀ ਕਿੱਥੇ ਆ ਕਿਵੇਂ ਆ। ਅਤੇ ਮੈਨੂੰ ਕਮੈਂਟ ਕਰਕੇ ਦੱਸੋ ਠੀਕ ਹੈ ਤੁਹਾਨੂੰ ਪੁਰਾਣਾ ਵਧੀਆ ਲੱਗਿਆ ਕਿ ਨਵਾਂ। ਮੈਨੂੰ ਤਾਂ ਪੁਰਾਣਾ ਹੀ ਵਧੀਆ ਲੱਗਿਆ ਨਹੀਂ, BS6 BS4 ਇਹ ਵਧੀਆ ਸੀਗੇ ਔਰ ਨਵਾਂ ਤਾਂ ਉਹਨਾਂ ਨੇ ਕਲਾਸਿਕ ਹੀ ਕਰਤਾ। ਅਤੇ ਚਲੋ ਜੀ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਨਵੇਂ ਵਲੌਗ 'ਚ। ਤਦ ਤੱਕ ਲਈ ਓਕੇ ਬਾਏ ਟਾਟਾ। ਚੈਨਲ ਸਬਸਕ੍ਰਾਈਬ ਕਰ ਲਿਓ, ਇੰਸਟਾਗ੍ਰਾਮ 'ਤੇ ਫੋਲੋ ਕਰ ਲਿਓ, ਉਰੇ ਅੰਡਰਸਕੋਰ ਪੈਂਦਾ ਬਸ। ਅਤੇ ਮਿਲਦੇ ਤੁਹਾਨੂੰ ਨਵੇਂ ਵਲੌਗ 'ਚ। ਤਦ ਤੱਕ ਲਈ ਓਕੇ ਬਾਏ ਟਾਟਾ।